अकाल वर्ल्ड न्यूज़ देखते देश विदेश के सारे दर्शकों का स्वागत है। मैं ਤੁਹਾਡਾ ਰਮਨ ਬਾਜਵਾ। खबरों के विस्तार तो पहले एक नजर मार लेने ਹੁਣ ਤੱਕ ਦੀਆਂ ਹੈਡਲਾਈਨਸ ਤੇ ਅਦਾਰਾ ਚੜ੍ਹਦੀਕਲਾ ਵੱਲੋਂ ਬਣਾਈ ਗਈ 8ਵੀਂ ਸਾਲਾਨਾ ਜਰਨਲਿਸਟ ਕਾਨਫਰੰਸ ਕਿਸਾਨ ਅੰਦੋਲਨ ਦੌਰਾਨ ਸ਼ਹੀਦ ਹੋਏ ਕਿਸਾਨਾਂ ਨੂੰ ਦਿੱਤੀ ਸ਼ਰਧਾਂਜਲੀ। ਸਟੇਟ ਐਵਾਰਡੀ ਡਾਕਟਰ ਇੰਦਰਪ੍ਰੀਤ ਕੌਰ ਵੱਲੋਂ ਇੱਕ ਨਵਾਂ ਪੰਜਾਬੀ ਜ਼ਿੰਗਲਸ ਕੀਤਾ ਗਿਆ ਰਿਲੀਜ਼। ਨਿਊਯਾਰਕ ਵਿੱਚ ਪੁਲਿਸ ਅਤੇ ਪ੍ਰਦਰਸ਼ਨਕਾਰੀਆਂ ਵਿਚਕਾਰ ਹੋਈ ਝੜਪ 30 ਤੋਂ ਵੱਧ ਗ੍ਰਿਫਤਾਰ 10 ਪੁਲਿਸ ਅਧਿਕਾਰੀ ਵੀ ਜ਼ਖਮੀ। ਟੋਇੰਗ ਇੰਡਸਟਰੀ ਮਾਮਲੇ ਵਿੱਚ ਦੋਸ਼ੀ ਪੁਲਿਸ ਅਧਿਕਾਰੀਆਂ ਖਿਲਾਫ ਹੋਈ ਕਾਰਵਾਈ 3 OPP ਅਧਿਕਾਰੀਆਂ ਨੂੰ ਕੀਤਾ ਚਾਰਜ 4 ਨੂੰ ਕੀਤਾ ਸਸਪੈਂਡ। ਬੋਲਟਨ ਹਾਰਵੈਸਟ ਮੂਨ ਡਰਾਈਵ ਏਰੀਆ ਵਿੱਚ ਚੱਲੀ ਗੋਲੀ ਸ਼ੂਟਿੰਗ ਦੀ ਘਟਨਾ ਵਿੱਚ ਇੱਕ ਵਿਅਕਤੀ ਦੀ ਮੌਤ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਜਾਂਚ। ਤੇ ਵੁਹਾਨ ਵਿੱਚ ਹਸਪਤਾਲ ਸਮਰੱਥਾ ਵਧਾਉਣ ਲਈ ਸਰਕਾਰ ਇਸ ਸਾਲ $2.5 ਬਿਲੀਅਨ ਕਰੇਗੀ ਖਰਚ। ਮਕੈਂਜੀ ਕਾਰਡੀਓਲੋਜੀ ਵੁਹਾਨ ਹਸਪਤਾਲ ਤੋਂ ਕੀਤੀ ਗਈ ਸ਼ੁਰੂਆਤ। ਪਟਿਆਲਾ ਦੇ SST ਨਗਰ ਵਿੱਚ ਚੜ੍ਹਦੀਕਲਾ ਭਵਨ ਵਿਖੇ ਅਦਾਰਾ ਚੜ੍ਹਦੀਕਲਾ ਵੱਲੋਂ 8ਵੀਂ ਸਾਲਾਨਾ ਜਰਨਲਿਸਟ ਕਾਨਫਰੰਸ ਕਰਵਾਈ ਗਈ। ਇਸ ਮੌਕੇ ਉਨ੍ਹਾਂ ਕਿਸਾਨ ਅੰਦੋਲਨ ਦੌਰਾਨ ਸ਼ਹੀਦ ਹੋਏ ਕਿਸਾਨਾਂ ਨੂੰ ਸ਼ਰਧਾਂਜਲੀ ਦਿੱਤੀ। ਪੇਸ਼ ਹੈ ਇਸ ਬਾਰੇ ਸਾਡੀ ਖਾਸ ਰਿਪੋਰਟ। ਪਟਿਆਲਾ ਦੇ SST ਨਗਰ 'ਚ ਚੜ੍ਹਦੀਕਲਾ ਭਵਨ ਵਿਖੇ ਅਦਾਰਾ ਚੜ੍ਹਦੀਕਲਾ ਵੱਲੋਂ 8ਵੀਂ ਸਾਲਾਨਾ ਜਰਨਲਿਸਟ ਕਾਨਫਰੰਸ ਕਰਵਾਈ ਗਈ, ਜਿਸ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਉਹਨਾਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਮੀਡੀਆ ਨੂੰ ਸਮਾਜ ਦਾ ਚੌਥਾ ਥੰਮ ਕਿਹਾ ਜਾਂਦਾ ਹੈ। ਇਸ ਲਈ ਚੰਗੇ ਸਮਾਜ ਦੀ ਸਿਰਜਣਾ ਕਰਨ ਵਾਸਤੇ ਮੀਡੀਆ ਉੱਤੇ ਬਹੁਤ ਕੁਝ ਨਿਰਭਰ ਕਰਦਾ ਹੈ ਅਤੇ ਜੇਕਰ ਮੀਡੀਆ ਆਪਣੀ ਕਲਮ ਦੀ ਵਰਤੋਂ ਸਹੀ ਸੋਚ ਰੱਖ ਕੇ ਕਰੇਗਾ ਤਾਂ ਸਮਾਜ ਦੀ ਚੰਗੀ ਸਿਰਜਣਾ ਵਿੱਚ ਵਧੀਆ ਭੂਮਿਕਾ ਨਿਭਾਈ ਜਾ ਸਕਦੀ ਹੈ। ਇਸ ਦੌਰਾਨ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਸੱਚੀ ਸੁੱਚੀ ਤੇ ਨਿਰਪੱਖ ਪੱਤਰਕਾਰਤਾ ਨੂੰ ਹਮੇਸ਼ਾ ਸਲਾਹਿਆ ਹੈ। ਵਿਧਾਇਕ ਹਰਿੰਦਰਪਾਲ ਸਿੰਘ ਚੰਦੂਮਾਜਰਾ ਨੇ ਕਿਹਾ ਕਿ ਸਰਦਾਰ ਜਗਜੀਤ ਸਿੰਘ ਦਰਦੀ ਨੇ ਪੱਤਰਕਾਰੀ ਦੇ ਖੇਤਰ ਵਿੱਚ ਵੱਡੀਆਂ ਮੱਲਾਂ ਮਾਰੀਆਂ ਨੇ ਅਤੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਚੜ੍ਹਦੀਕਲਾ ਟਾਈਮ TV ਅਤੇ ਰੋਜ਼ਾਨਾ ਚੜ੍ਹਦੀਕਲਾ ਦਾ ਵੱਡਾ ਯੋਗਦਾਨ ਹੈ। ਚੰਦੂਮਾਜਰਾ ਨੇ ਕਿਹਾ ਕਿ ਉਹਨਾਂ ਦਾ ਚੜ੍ਹਦੀਕਲਾ ਅਦਾਰੇ ਅਤੇ ਪਰਿਵਾਰ ਨਾਲ ਪੁਰਾਣਾ ਤੇ ਡੂੰਘਾ ਰਿਸ਼ਤਾ ਹੈ ਤੇ ਇਸ ਰਿਸ਼ਤੇ ਨੂੰ ਨਿਭਾਉਣ ਲਈ ਉਹ ਵਚਨਬੱਧ ਨੇ। ਕਾਂਗਰਸੀ ਵਿਧਾਇਕ ਮਦਨ ਲਾਲ ਜਲਾਲਪੁਰ ਦੇ ਸਪੁੱਤਰ ਗਗਨਦੀਪ ਸਿੰਘ ਜੋਲੀ ਨੇ ਕਿਹਾ ਕਿ ਅੱਜ ਦੇ ਸਮੇਂ ਵਿੱਚ ਚੜ੍ਹਦੀਕਲਾ ਟਾਈਮ TV ਵਰਗਾ ਨਿਰਪੱਖ ਮੀਡੀਆ ਹੀ ਅਜਿਹਾ ਪਲੇਟਫਾਰਮ ਹੈ ਜਿਸ ਰਾਹੀਂ ਅਸੀਂ ਆਪਣੀ ਆਵਾਜ਼ ਬੁਲੰਦ ਕਰ ਸਕਦੇ ਹਾਂ। ਅਦਾਰਾ ਚੜ੍ਹਦੀਕਲਾ ਦੇ ਚੇਅਰਮੈਨ ਸਰਦਾਰ ਜਗਜੀਤ ਸਿੰਘ ਦਰਦੀ ਨੇ ਸਮਾਗਮ ਵਿੱਚ ਆਈਆਂ ਹੋਈਆਂ ਸਮੁੱਚੀਆਂ ਸ਼ਖਸੀਅਤਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਪੱਤਰਕਾਰ ਭਾਈਚਾਰੇ ਨੂੰ ਚੰਗੀ ਸੋਚ ਰੱਖ ਕੇ ਆਪਣੀ ਕਲਮ ਦੀ ਵਰਤੋਂ ਕਰਨੀ ਚਾਹੀਦੀ ਹੈ। ਇਸ ਸਮਾਗਮ 'ਚ ਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ ਪੱਤਰਕਾਰ ਭਾਈਚਾਰਾ ਪਹੁੰਚਿਆ, ਜਿਨ੍ਹਾਂ ਦਾ ਅਦਾਰੇ ਵੱਲੋਂ ਮਾਣ ਸਨਮਾਨ ਕੀਤਾ ਗਿਆ। ਸਭ ਤੋਂ ਪਹਿਲਾਂ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਜਿਨ੍ਹਾਂ ਦਾ ਕੱਲ ਪ੍ਰਕਾਸ਼ ਪੁਰਬ ਆ ਰਿਹਾ ਹੈ, ਸਿਰ ਝੁਕਾ ਕੇ ਪ੍ਰਣਾਮ ਕਰਦਾ ਹਾਂ ਅਤੇ ਸਾਰਿਆਂ ਨੂੰ ਮੁਬਾਰਕ ਵੀ ਦਿੰਦਾ ਹਾਂ। ਮੈਂ ਇੱਕ ਚਸ਼ਮਦੀਦ ਗਵਾਹ ਵਜੋਂ ਸਿਰਫ ਆਪਣੇ ਪੱਤਰਕਾਰਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਰਸਨੈਲਿਟੀ, ਉਹਨਾਂ ਦੀ ਅਜ਼ਮਤ ਬਾਰੇ ਜ਼ਰੂਰ ਦੱਸਣਾ ਚਾਹਾਂਗਾ ਕਿ ਇਹ ਚੜ੍ਹਦੀ ਕਲਾ ਦਾ ਨਾਰਾ ਜੋ ਦਸਮ ਪਾਤਸ਼ਾਹ ਨੇ ਸੰਸਾਰ ਦੇ ਲੋਕਾਂ ਨੂੰ ਦਿੱਤਾ ਸੀ ਤੇ ਚੜ੍ਹਦੀ ਕਲਾ ਪਰਿਵਾਰ ਜੋ ਤੁਹਾਡੇ ਸਾਹਮਣੇ ਬੈਠਾ ਹੈ, ਇਹ ਸਾਰਾ ਕੁਝ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵੱਡੀ ਬਖਸ਼ਿਸ਼ ਵਿੱਚੋਂ ਪੈਦਾ ਹੋਇਆ ਹੈ। ਸੰਤ ਅਤਰ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕੀਤੇ ਅਤੇ ਉਹਨਾਂ ਤੋਂ ਬਲੇਸਿੰਗਸ ਲੈ ਕੇ ਪੰਜਾਬ ਵਿੱਚ ਆਏ ਸਨ। ਜਿਤਨੇ ਵੀ ਸਿੱਖ ਸੰਘਰਸ਼ ਹੋਏ ਆਜ਼ਾਦੀ ਤੋਂ ਬਾਅਦ, ਉਹਨਾਂ ਸਾਰਿਆਂ ਵਿੱਚ ਮੇਰੇ ਪਿਤਾ ਜੀ ਨੇ ਜਾਨ ਤਲੀ ਉੱਤੇ ਰੱਖ ਕੇ, ਸੀਸ ਤਲੀ ਉੱਤੇ ਰੱਖ ਕੇ ਕੁਰਬਾਨੀ ਕੀਤੀ ਸੀ ਅਤੇ ਉੱਥੋਂ ਮੈਨੂੰ ਪ੍ਰੇਰਨਾ ਮਿਲੀ, ਉੱਥੋਂ ਮੈਨੂੰ ਮਾਂ ਬੋਲੀ ਪੰਜਾਬੀ ਦਾ ਪਿਆਰ ਮਿਲਿਆ, ਉੱਥੋਂ ਮੈਨੂੰ ਗੁਰਤੀ ਮਿਲੀ। ਤੇ ਫਿਰ ਜਦੋਂ ਮੈਂ ਛੋਟੀ ਉਮਰ ਵਿੱਚ ਪੁਲਿਸ ਦੇ ਤਸ਼ੱਦਦ ਦਾ ਸ਼ਿਕਾਰ ਹੁੰਦਾ ਰਿਹਾ, 1960 ਤੋਂ 1970 ਤੱਕ ਬੜੀ ਵਾਰੀ ਮੈਨੂੰ ਜੇਲ੍ਹਾਂ 'ਚ ਜਾਣਾ ਪਿਆ, ਤਾਂ ਮੈਂ ਜੇਲ੍ਹਾਂ ਵਿੱਚ ਵੀ ਸਿਮਰਨ ਕਰਦਾ ਸੀ। ਸੰਤ ਜੀ ਮਹਾਰਾਜ ਦਾ ਸਾਡੇ ਕੋਲ 3 ਸਾਲ ਦੇ ਕਰੀਬ ਰਹਿਣਾ, ਸਾਨੂੰ ਬਲੈਸ ਕਰਨਾ, ਇੰਨੀ ਵੱਡੀ ਸਾਡੀ ਵਿਰਾਸਤ ਹੈ ਕਿ ਜਿਸ ਤਰ੍ਹਾਂ ਸੰਤ ਜੀ ਦੀ ਅਦੁੱਤੀ ਸ਼ਖਸੀਅਤ ਨੇ ਹਿੰਦੁਸਤਾਨੀਅਤ ਨੂੰ ਬਚਾਇਆ ਸੀ, ਹਿੰਦੁਸਤਾਨ ਦੇ ਲੋਕਾਂ ਨੂੰ ਗੁਲਾਮੀ ਦੀਆਂ ਜ਼ੰਜੀਰਾਂ ਕੱਟ ਕੇ ਆਜ਼ਾਦੀ ਪ੍ਰਦਾਨ ਕੀਤੀ ਸੀ, ਉਸੇ ਤਰ੍ਹਾਂ ਉਹਨਾਂ ਨੇ ਚੜ੍ਹਦੀ ਕਲਾ ਪਰਿਵਾਰ ਉੱਤੇ ਬਖਸ਼ਿਸ਼ ਕੀਤੀ ਅਤੇ ਚੜ੍ਹਦੀ ਕਲਾ ਅਖਬਾਰ ਉਸ ਸਿੱਖ ਸੰਘਰਸ਼ ਵਿੱਚੋਂ ਪੈਦਾ ਹੋਇਆ ਜਿਸ ਨੇ ਪੰਜਾਬੀ ਸੂਬਾ, ਇਹ ਮੌਜੂਦਾ ਪੰਜਾਬ ਸਟੇਟ ਹੈ, ਜਿਸ ਦੀ ਕਾਇਮੀ ਲਈ ਮੈਂ ਜੇਲ੍ਹਾਂ ਵਿੱਚ ਜਾਂਦਾ ਰਿਹਾ, ਇਹ ਸਟੇਟ ਬਣੀ ਅਤੇ ਤੁਸੀਂ ਸਾਰੇ ਸਟੇਟ ਦਾ ਹੁਣ ਸੁਖ ਮਾਣ ਰਹੇ ਹੋ। ਇਹ ਚੜ੍ਹਦੀ ਕਲਾ ਅਖਬਾਰ ਦੀ ਵਿਰਾਸਤ ਹੈ। ਅਤੇ ਉਸ ਤੋਂ ਬਾਅਦ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦੇ ਸਹਿਜ ਪਾਠ ਹਨ ਜਾਂ ਗੁਰਬਾਣੀ ਦੀ ਵੱਡੀ ਵਡਿਆਈ ਹੈ, ਉਸ ਨੂੰ ਸੰਸਾਰ ਦੇ ਲੋਕਾਂ ਤੱਕ ਘਰ ਘਰ ਵਿੱਚ ਇੱਕ ਜ਼ਾਹਰੀ ਕਲਾ ਦੇ ਰੂਪ ਵਿੱਚ ਜੋ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਦਰਬਾਰ ਵਿੱਚ ਬਗਲਾ ਸਾਹਿਬ ਵਿੱਚ ਵਾਪਰ ਰਹੀ ਹੈ, ਇੰਨੀ ਵੱਡੀ ਸੇਵਾ ਸਤਿਗੁਰੂ ਨੇ
सानू निमाणिਆਂ ਨੂੰ ਦੇ ਕੇ ਮਾਣ ਦਿੱਤਾ ਸੀ। और वाहिगुरू ਦੀ इतनी किरपा हुई कि ਜਦੋਂ बंगला साहब तो चढ़दी कला टाइम टीवी शुरू होया तो हिंदुस्तान के सारे प्लेटफार्म, चाहे वो टाटा स्काई सी, चाहे डिश टीवी सी, चाहे एयरटेल सी, या दुनिया की सब तो वड्डी जो फ्री डिश है हिंदुस्तान की दूरदर्शन की DTH, उस उत्ते पहले दिन ही चढ़दी कला टाइम टीवी नूं चला दिता गया, जिस नाल करोड़ों घरां विच हर रोज़ गुरु नानक साहब का सरबत का भले का सुनिया अते गुरबाणी का संदेश घर घर विच पहुंचण लग गया। ये फ्री डिश विच 5 करोड़ के करीब घरां विच लोग रोज़ गुरु महाराज की इस जारी कला नूं देखते हैं। ये मेरी कोई सियाणप नहीं सी, मेरी कोई चलाकी या हिम्मत नहीं सी, ये गुरु गोबिंद सिंह महाराज की अपनी बख्शिश सी कि 14 साल तो लगातार फ्री डिश के उत्ते अते दुनिया के पहला तो इंडिया के सारे प्लेटफार्म्स केबल नैटवर्क्स, फिर दुनिया का जो अमरीका का सब तो बड़ा प्लेटफार्म डिश नैटवर्क, उस ते भी अज अमरीका के घर घर विच, कैनेडा के सब तो बड़े प्लेटफार्म टेलिस, बेल 5, वी मीडिया अते कितने होर बड़े प्लेटफार्म हैं जिन्हां उत्ते नार्थ अमरीका का चढ़दी कला टाइम टीवी लोग सारे संसार विच देख रहे हैं। इस मौके श्री गुरु गोबिंद सिंह जी के प्रकाश पुरब नूं समर्पित इलाही गुरबाणी का कीर्तन दरबार करवाया गया, जिथे डॉक्टर इंद्रप्रीत कौर अते भाई साहब भाई जगमोहन सिंह, माता गुजर कौर सेवा सोसायटी ਦੀਆਂ ਬੀਬੀਆਂ ਤੇ ਸ੍ਰੀ ਗੁਰੂ ਹਰਕ੍ਰਿਸ਼ਨ ਵਿਦਿਅਕ ਅਦਾਰਿਆਂ ਦੇ ਬੱਚਿਆਂ ਨੇ ਕੀਰਤਨ ਕੀਤਾ। ਇਸ ਮੌਕੇ ਮੈਡਮ ਜਸਵਿੰਦਰ ਕੌਰ ਦਰਦੀ, ਡਾਕਟਰ ਇੰਦਰਪ੍ਰੀਤ ਕੌਰ, ਚੜ੍ਹਦੀ ਕਲਾ ਟਾਈਮ ਟੀਵੀ ਦੇ ਡਾਇਰੈਕਟਰ ਸਤਵੀਰ ਸਿੰਘ ਦਰਦੀ, ਜੇਪੀ ਸਿੰਘ, ਚੜ੍ਹਦੀ ਕਲਾ ਟਾਈਮ ਟੀਵੀ ਦੇ ਦਿੱਲੀ ਤੋਂ ਡਾਇਰੈਕਟਰ ਅਮਰਤਪਾਲ ਸਿੰਘ, ਚੈਨਲ ਹੈਡ ਸਾਹਿਬ ਸਿੰਘ, ਐਡੀਟਰ ਇੰਚਾਰਜ ਦਰਸ਼ਨ ਸਿੰਘ ਦਰਸ਼ਕ, ਮੈਨੇਜਰ ਰਮਿੰਦਰ ਸਿੰਘ ਬੱਬਲ, ਸਰਦਾਰ ਮਨਪ੍ਰੀਤ ਸਿੰਘ ਅਤੇ ਸਰਕੂਲੇਸ਼ਨ ਮੈਨੇਜਰ ਪਰਮਜੀਤ ਸਿੰਘ ਸਮੇਤ ਹੋਰ ਪਤਵੰਤੇ ਮੌਜੂਦ ਰਹੇ। ਨਿਊਜ਼ ਡੈਸਕ ਤੋਂ ਹਰਪ੍ਰੀਤ ਸਿੰਘ ਦੇ ਨਾਲ ਚੜ੍ਹਦੀ ਕਲਾ ਟਾਈਮ ਟੀਵੀ ਲਈ ਪਟਿਆਲਾ ਤੋਂ ਸਾਹਿਬ ਸਿੰਘ ਤੇ ਅਮਰਜੀਤ ਸਿੰਘ ਦੀ ਰਿਪੋਰਟ। ਚੜ੍ਹਦੀਕਲਾ ਭਵਨ ਵਿਖੇ ਅਦਾਰਾ ਚੜ੍ਹਦੀਕਲਾ ਵੱਲੋਂ 8ਵੀਂ ਸਾਲਾਨਾ ਪੱਤਰਕਾਰੀ ਨੂੰ ਸਮਰਪਿਤ ਕਾਨਫਰੰਸ ਕਰਵਾਈ ਗਈ। ਇਸ ਮੌਕੇ ਸਟੇਟ ਐਵਾਰਡੀ ਡਾਕਟਰ ਇੰਦਰਪ੍ਰੀਤ ਕੌਰ ਵੱਲੋਂ ਪੰਜਾਬੀ ਜ਼ਿੰਗਲਸ ਦੀ ਲੜੀ ਨੂੰ ਅੱਗੇ ਤੋਰਦਿਆਂ ਜਨਮ ਦਿਨ ਤੇ ਆਧਾਰਿਤ ਇੱਕ ਨਵਾਂ ਪੰਜਾਬੀ ਜ਼ਿੰਗਲ ਰਿਲੀਜ਼ ਕੀਤਾ ਗਿਆ। ਦੇਖੋ ਇਸ ਬਾਰੇ ਸਾਡੀ ਖਾਸ ਰਿਪੋਰਟ। ਚੰਗੇ ਸਮਾਜ ਦੀ ਸਿਰਜਣਾ ਲਈ ਮੀਡੀਆ ਦੇ ਅਹਿਮ ਰੋਲ ਨੂੰ ਉਜਾਗਰ ਕਰਨ ਲਈ ਪਟਿਆਲਾ ਦੇ SST ਨਗਰ 'ਚ ਚੜ੍ਹਦੀ ਕਲਾ ਭਵਨ ਵਿਖੇ ਅਦਾਰਾ ਚੜ੍ਹਦੀ ਕਲਾ ਵੱਲੋਂ 8ਵੀਂ ਸਾਲਾਨਾ ਪੱਤਰਕਾਰੀ ਨੂੰ ਸਮਰਪਿਤ ਕਾਨਫਰੰਸ ਕਰਵਾਈ ਗਈ। ਇਸ ਮੌਕੇ ਸਟੇਟ ਐਵਾਰਡੀ ਡਾਕਟਰ ਇੰਦਰਪ੍ਰੀਤ ਕੌਰ ਵੱਲੋਂ ਪੰਜਾਬੀ ਜਿੰਗਲਸ ਦੀ ਲੜੀ ਨੂੰ ਅੱਗੇ ਤੋਰਦਿਆਂ ਜਨਮ ਦਿਨ ਉੱਤੇ ਆਧਾਰਿਤ ਇੱਕ ਨਵਾਂ ਪੰਜਾਬੀ ਜਿੰਗਲ ਰਿਲੀਜ਼ ਕੀਤਾ ਗਿਆ, ਜਿਸ ਵਿੱਚ ਜਨਮ ਦਿਨ ਦੇ ਮੌਕੇ ਉਮਰ ਦੇ ਬਰਾਬਰ ਗਿਣਤੀ ਦੇ ਬੂਟੇ ਲਾਉਣ ਦੀ ਪ੍ਰੇਰਣਾ ਦਿੱਤੀ ਗਈ ਹੈ। ਜਿੰਗਲ ਰਿਲੀਜ਼ ਕਰਨ ਦੀ ਰਕਮ ਜਗਜੀਤ ਸਿੰਘ ਦਰਦੀ ਤੇ ਵਿਧਾਇਕ ਮਦਨ ਲਾਲ ਜਲਾਲਪੁਰ ਦੇ ਸਪੁੱਤਰ ਗਗਨਦੀਪ ਸਿੰਘ ਜੌਲੀ ਨੇ ਅਦਾ ਕੀਤੀ। ਇਸ ਜਿੰਗਲ ਦੀ ਸਭ ਨੇ ਸ਼ਲਾਘਾ ਕੀਤੀ। ਇਸ ਜਿੰਗਲ ਦਾ ਸੰਗੀਤ ਹਰਜੀਤ ਗੁੱਡੂ ਅਤੇ ਵੀਡੀਓ ਐਨੀਮੇਸ਼ਨ ਲਵਲੀਸ਼ ਮਹਿੰਦਰਾ ਨੇ ਕੀਤੀ ਹੈ। ਇਸ ਮੌਕੇ ਜ਼ਿਲ੍ਹਾ ਲੋਕ ਸੰਪਰਕ ਅਫਸਰ ਰਵਿੰਦਰ ਸਿੰਘ ਮੱਕੜ, APRO ਹਰਦੀਪ ਸਿੰਘ ਵੀ ਮੌਜੂਦ ਰਹੇ। ਰੁਕਾ ਲੈਣੇ ਕੁਝ ਹੋਰ ਅਹਿਮ ਖਬਰਾਂ ਵੱਲ। 20 ਜਨਵਰੀ ਨੂੰ ਜੋ ਬਿਡਨ 46ਵੇਂ ਰਾਸ਼ਟਰਪਤੀ ਵਜੋਂ ਸਹੁੰ ਚੁੱਕਣਗੇ, ਪਰ ਇਸ ਤੋਂ ਪਹਿਲਾਂ ਨਿਊਯਾਰਕ ਵਿੱਚ ਪੁਲਿਸ ਅਤੇ ਪ੍ਰਦਰਸ਼ਨਕਾਰੀਆਂ ਵਿਚਕਾਰ ਸੋਮਵਾਰ ਦੀ ਰਾਤ ਹੋਈਆਂ ਝੜਪਾਂ ਦੌਰਾਨ ਪੁਲਿਸ ਵੱਲੋਂ 30 ਤੋਂ ਵੱਧ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸ਼ਹਿਰ ਵਿੱਚ ਇਹ ਘਟਨਾ ਸੋਮਵਾਰ ਰਾਤ ਨੂੰ ਸਿਟੀ ਹਾਲ ਪਾਰਕ ਵਿੱਚ ਪੁਲਿਸ ਅਤੇ ਬਲੈਕ ਲਾਈਵਜ਼ ਮੈਟਰ ਦੇ ਪ੍ਰਦਰਸ਼ਨਕਾਰੀਆਂ ਵਿਚਕਾਰ ਹੋਈ। ਲੋਕਾਂ ਵੱਲੋਂ ਬਰੁਕਲਿਨ ਦੇ ਬਾਰਕਲੇਜ਼ ਸੈਂਟਰ ਵਿੱਚ ਇਹ ਪ੍ਰਦਰਸ਼ਨ ਸ਼ੁਰੂ ਕੀਤਾ ਗਿਆ ਅਤੇ ਬਰੁਕਲਿਨ ਬ੍ਰਿਜ ਪਾਰ ਕਰਨ ਦੇ ਬਾਅਦ ਸਿਟੀ ਹਾਲ ਪਾਰਕ ਪਹੁੰਚਣ ਤੇ ਉਹਨਾਂ ਦਾ ਸਾਹਮਣਾ ਪੁਲਿਸ ਨਾਲ ਹੋਇਆ। ਵਿਖਾਵਾਕਾਰੀਆਂ ਵੱਲੋਂ ਬਲੈਕ ਲਿਬਰੇਸ਼ਨ ਮਾਰਚ ਦੇ ਨਾਮ ਨਾਲ ਇਹ ਸਮਾਗਮ ਮਾਰਟਿਨ ਲੂਥਰ ਕਿੰਗ ਡੇ ਮਨਾਉਣ ਲਈ ਆਯੋਜਿਤ ਕੀਤਾ ਗਿਆ ਸੀ। ਨਿਊਯਾਰਕ ਪੁਲਿਸ ਵਿਭਾਗ ਦੇ ਇੱਕ ਬੁਲਾਰੇ ਮੁਤਾਬਿਕ ਪ੍ਰਦਰਸ਼ਨਕਾਰੀਆਂ ਨੇ ਇਸ ਦੌਰਾਨ ਅਧਿਕਾਰੀਆਂ ਤੇ ਬੋਤਲਾਂ ਸੁੱਟਣ ਦੇ ਨਾਲ ਜਾਇਦਾਦ ਦੀ ਵੀ ਭੰਨਤੋੜ ਕੀਤੀ। ਇਸ ਪ੍ਰਦਰਸ਼ਨ ਦੌਰਾਨ ਪੁਲਿਸ ਨੇ 30 ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ, ਜਦਕਿ 10 ਅਧਿਕਾਰੀ ਵੀ ਜ਼ਖਮੀ ਹੋਏ। ਇਸ ਪ੍ਰਦਰਸ਼ਨ ਦੌਰਾਨ ਪੁਲਿਸ ਵੱਲੋਂ ਵਿਖਾਵਾਕਾਰੀਆਂ ਨੂੰ ਸੜਕ ਤੋਂ ਪਾਸੇ ਰਹਿ ਕੇ ਆਪਣੀ ਕਾਰਵਾਈ ਕਰਨ ਲਈ ਕਿਹਾ ਗਿਆ ਤੇ ਅਜਿਹਾ ਨਾ ਕਰਨ ਦੀ ਹਾਲਤ ਵਿੱਚ ਗ੍ਰਿਫਤਾਰ ਕਰਨ ਦੀ ਚੇਤਾਵਨੀ ਵੀ ਦਿੱਤੀ ਸੀ। ਅਮਰੀਕਾ ਵਿੱਚ ਕੋਰੋਨਾ ਵਾਇਰਸ ਖਿਲਾਫ ਸ਼ੁਰੂ ਕੀਤੀ ਟੀਕਾਕਰਨ ਮੁਹਿੰਮ ਵਿੱਚ ਫਾਈਜ਼ਰ ਦੇ ਨਾਲ ਮੋਡਰਨਾ ਕੰਪਨੀ ਦੇ ਟੀਕੇ ਵਰਤੇ ਜਾ ਰਹੇ ਨੇ। ਇਹ ਟੀਕੇ ਕਿਸੇ ਤਰ੍ਹਾਂ ਦੇ ਗੰਭੀਰ ਉਲਟ ਪ੍ਰਭਾਵਾਂ ਤੋਂ ਸੁਰੱਖਿਅਤ ਨੇ, ਪਰ ਕੈਲੀਫੋਰਨੀਆ ਦੇ ਇੱਕ ਟੀਕਾਕਰਨ ਕੇਂਦਰ ਵਿੱਚ ਐਲਰਜੀ ਦੀਆਂ ਪ੍ਰਤੀਕਿਰਿਆਵਾਂ ਦੀਆਂ ਰਿਪੋਰਟਾਂ ਤੋਂ ਬਾਅਦ ਕੁਝ ਮੋਡਰਨਾ ਟੀਕਿਆਂ ਦੀ ਵਰਤੋਂ ਤੇ ਰੋਕ ਲਗਾ ਦਿੱਤੀ ਗਈ ਹੈ। ਇਸ ਸੰਬੰਧੀ ਕੈਲੀਫੋਰਨੀਆ ਦਾ ਪਬਲਿਕ ਹੈਲਥ ਡਿਪਾਰਟਮੈਂਟ ਕੋਰੋਨਾ ਟੀਕੇ ਵੰਡਣ ਵਾਲਿਆਂ ਨੂੰ ਮੋਡਰਨਾ ਦੇ ਇੱਕ ਖਾਸ ਬੈਚ ਦੀ ਸਪਲਾਈ ਬੰਦ ਕਰਨ ਲਈ ਕਹਿ ਰਿਹਾ ਹੈ। CDPH ਦੁਆਰਾ ਸੋਮਵਾਰ ਨੂੰ ਜਾਰੀ ਕੀਤੇ ਇੱਕ ਬਿਆਨ ਵਿੱਚ ਕੈਲੀਫੋਰਨੀਆ ਦੇ ਇਸ ਟੀਕਾਕਰਨ ਕੇਂਦਰ ਵਿੱਚ ਇਸ ਸਮੱਸਿਆ ਦੇ ਸਾਹਮਣੇ ਆਉਣ ਤੋਂ ਬਾਅਦ ਮੋਡਰਨਾ ਟੀਕਿਆਂ ਦੇ ਹੋਰ ਬੈਚ ਵਿੱਚੋਂ ਟੀਕੇ ਬਦਲ ਕੇ ਜਾਰੀ ਕੀਤੇ ਗਏ ਨੇ, ਜਦਕਿ ਟੀਕਿਆਂ ਦੀ ਇਸ ਉਲਟ ਪ੍ਰਤੀਕਿਰਿਆ ਬਾਰੇ CDC ਅਤੇ ਮੋਡਰਨਾ ਦੁਆਰਾ ਜਾਂਚ ਕਰਕੇ ਇਸ ਹਫ਼ਤੇ ਦੇ ਅੰਤ ਤੱਕ ਜਾਣਕਾਰੀ ਦਿੱਤੀ ਜਾਏਗੀ। ਬਲੂਮਬਰਗ ਦੁਆਰਾ ਜਾਰੀ ਕੀਤੇ ਗਏ ਅੰਕੜਿਆਂ ਮੁਤਾਬਿਕ ਕੈਲੀਫੋਰਨੀਆ ਵਿੱਚ ਐਤਵਾਰ ਤੱਕ ਤਕਰੀਬਨ 1.3 ਮਿਲੀਅਨ ਟੀਕੇ ਲਗਾਏ ਗਏ ਤੇ ਲਗਭਗ 204,000 ਲੋਕਾਂ ਨੂੰ ਟੀਕੇ ਦੀ ਦੂਜੀ ਖੁਰਾਕ ਵੀ ਦਿੱਤੀ ਗਈ ਹੈ।
ਅਲਬਰਟਾ ਦੇ ਚੀਫ ਮੈਡੀਕਲ ਅਧਿਕਾਰੀ ਡਾਕਟਰ ਡੀਨਾ ਹਿੰਸ਼ਾ ਨੇ ਦੱਸਿਆ ਕਿ ਆਉਣ ਵਾਲੇ ਕੁਝ ਹਫ਼ਤੇ ਫਾਈਜ਼ਰ ਵੈਕਸੀਨ ਦੀ ਸਪਲਾਈ ਘੱਟ ਰਹੇਗੀ, ਜਿਸ ਕਾਰਨ ਅਪਾਇੰਟਮੈਂਟਸ ਪ੍ਰਭਾਵਿਤ ਹੋਣਗੀਆਂ। ਉਨ੍ਹਾਂ ਦੱਸਿਆ ਕਿ ਬੀਤੇ 24 ਘੰਟੇ ਦੌਰਾਨ ਪ੍ਰੋਵਿੰਸ ਵਿੱਚ 474 ਨਵੇਂ ਕੇਸ ਸਾਹਮਣੇ ਆਏ ਨੇ ਅਤੇ 8500 ਟੈਸਟ ਕੀਤੇ ਗਏ ਨੇ। ਅਲਬਰਟਾ ਪੋਜ਼ਿਟਿਵ ਰੇਟ 5.4% ਰਿਹਾ ਹੈ। 739 ਮਰੀਜ਼ ਹਸਪਤਾਲ ਵਿੱਚ ਦਾਖਲ ਨੇ, ਜਿਸ ਵਿੱਚੋਂ 120 ਆਈਸੀਯੂ ਵਿੱਚ ਭਰਤੀ ਨੇ ਅਤੇ ਪਿਛਲੇ 24 ਘੰਟੇ ਦੌਰਾਨ 11 ਮੌਤਾਂ ਵੀ ਹੋਈਆਂ ਨੇ। This is especially important to say, since given the new information about Pfizer vaccine supply decreasing over the next several weeks, and the fact that booking appointments may be more complex in the coming weeks, as options are adjusted with this new supply data information. We will need your ongoing patience as we make these adjustments. I appreciate that healthcare workers have been under tremendous pressure as COVID-19 case counts in hospital have been high over the past several months, and I want to thank you for your work. Turning to today's numbers, due to a technical issue, our website will not be updated until later today. We will post our usual dashboard of information as soon as possible. Over the last 24 hours, we have identified 474 new cases of COVID-19 and completed about 8,500 tests. The positivity rate is about 5.4%. There are currently 739 people in hospital, including 120 who have been admitted to the ICU. Sadly, 11 new deaths were reported to us in the last 24 hours. While it is encouraging to see these numbers are going down, it is important to keep in mind that over the past 10 years, the average annual recorded death toll from influenza has been 58 deaths per year. So having lost an additional 11 people to COVID-19, which amounts to almost 20% of an average full year of influenza data, should not be taken lightly. The lives lost to COVID-19 are a painful reminder to us all of the seriousness of the virus and the need to protect ourselves and each other from it. ਕੇਲਡਨ ਵਿੱਚ ਸੋਮਵਾਰ ਨੂੰ ਵਾਪਰੀ ਸ਼ੂਟਿੰਗ ਦੀ ਘਟਨਾ ਵਿੱਚ ਇੱਕ ਵਿਅਕਤੀ ਦੀ ਮੌਤ ਹੋਣ ਦੀ ਖਬਰ ਹੈ, ਜਦਕਿ ਇੱਕ ਹੋਰ ਜ਼ਖਮੀ ਹੋ ਗਿਆ। ਓਨਟਾਰੀਓ ਦੀ ਪ੍ਰੋਵਿੰਸ਼ੀਅਲ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਬੋਲਟਨ ਵਿੱਚ ਹਾਰਵੈਸਟ ਮੂਨ ਡਰਾਈਵ ਏਰੀਆ ਵਿੱਚ ਚੱਲੀ ਗੋਲੀ ਬਾਰੇ ਦੁਪਹਿਰ 12:26 ਤੇ ਸੂਚਨਾ ਮਿਲੀ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਦੋ ਵਿਅਕਤੀਆਂ ਨੂੰ ਜ਼ਖਮੀ ਹਾਲਤ ਵਿੱਚ ਪਾਇਆ। ਇੱਕ ਨੂੰ ਮੌਕੇ ਉੱਤੇ ਹੀ ਮ੍ਰਿਤਕ ਐਲਾਨ ਦਿੱਤਾ ਗਿਆ, ਜਦਕਿ ਦੂਜੇ ਨੂੰ ਇਲਾਜ ਲਈ ਹਸਪਤਾਲ ਲਿਜਾਇਆ ਗਿਆ। ਦੂਜੇ ਵਿਅਕਤੀ ਦੇ ਜ਼ਖਮ ਕਿੰਨੇ ਡੂੰਘੇ ਨੇ, ਅਜੇ ਇਸ ਬਾਰੇ ਜਾਣਕਾਰੀ ਹਾਸਲ ਨਹੀਂ ਹੋ ਪਾਈ ਹੈ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਓਪੀਪੀ ਨੇ ਇਸ ਸੰਬੰਧ ਵਿੱਚ ਜਾਣਕਾਰੀ ਰੱਖਣ ਵਾਲਿਆਂ ਨੂੰ ਜਾਂਚਕਾਰਾਂ ਨਾਲ ਸੰਪਰਕ ਕਰਨ ਲਈ ਵੀ ਕਿਹਾ ਹੈ। ਟੋਇੰਗ ਇੰਡਸਟਰੀ ਦੇ ਸੰਬੰਧ ਵਿੱਚ ਕੀਤੀ ਗਈ ਜਾਂਚ ਦੇ ਮਾਮਲੇ ਵਿੱਚ 3 ਓਪੀਪੀ ਅਧਿਕਾਰੀਆਂ ਨੂੰ ਚਾਰਜ ਕੀਤਾ ਗਿਆ, ਜਦਕਿ 4 ਹੋਰਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਫਰਵਰੀ 2019 ਵਿੱਚ ਇਸ ਮਾਮਲੇ ਦੀ ਜਾਂਚ ਉਸ ਸਮੇਂ ਸ਼ੁਰੂ ਹੋਈ ਜਦੋਂ ਅੰਦਰੂਨੀ ਤੌਰ ਉੱਤੇ ਇਹ ਸ਼ਿਕਾਇਤ ਮਿਲੀ ਕਿ ਹਾਈਵੇ ਸੇਫਟੀ ਡਿਵੀਜ਼ਨ ਦੇ ਓਪੀਪੀ ਅਧਿਕਾਰੀਆਂ ਵੱਲੋਂ ਜੀਟੀਏ ਦੇ ਟੋ ਆਪਰੇਟਰ ਨਾਲ ਨਰਮ ਵਿਹਾਰ ਕੀਤਾ ਜਾ ਰਿਹਾ ਹੈ। ਪ੍ਰੋਵਿੰਸ਼ੀਅਲ ਕਾਂਸਟੇਬਲ ਸਾਈਮਨ ਰਾਈਡਰ, ਜੋ ਕਿ ਪਿਛਲੇ 20 ਸਾਲਾਂ ਤੋਂ ਓਪੀਪੀ ਦੀ ਹਾਈਵੇ ਸੇਫਟੀ ਡਿਵੀਜ਼ਨ ਵਿੱਚ ਤਾਇਨਾਤ ਸਨ, ਓਪੀਪੀ ਟੋਰਾਂਟੋ ਡਿਟੈਚਮੈਂਟ ਨਾਲ ਕੰਮ ਕਰਨ ਵਾਲੇ 24 ਸਾਲਾ ਪ੍ਰੋਵਿੰਸ਼ੀਅਲ ਕਾਂਸਟੇਬਲ ਮੁਹੰਮਦ ਹੁਸੈਨ ਨੂੰ ਸੀਕ੍ਰੇਟ ਕਮਿਸ਼ਨਸ ਐਂਡ ਬ੍ਰੀਚ ਆਫ ਟਰਸਟ ਦੇ ਸੰਬੰਧ ਵਿੱਚ ਚਾਰਜ ਕੀਤਾ ਗਿਆ ਹੈ। ਹਾਈਵੇ ਸੇਫਟੀ ਡਿਵੀਜ਼ਨ ਨਾਲ 20 ਸਾਲਾਂ ਤੋਂ ਕੰਮ ਕਰਨ ਵਾਲੇ ਪ੍ਰੋਵਿੰਸ਼ੀਅਲ ਕਾਂਸਟੇਬਲ ਬਿੰਦੋ ਸੋਵਾਨ ਦੇ ਸੰਬੰਧ ਵਿੱਚ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਗਏ ਨੇ, ਕਿਉਂਕਿ ਉਹ ਇਸ ਸਮੇਂ ਪ੍ਰੋਵਿੰਸ ਵਿੱਚ ਨਹੀਂ ਨੇ। ਤਿੰਨ ਅਧਿਕਾਰੀਆਂ ਨੂੰ ਜਾਂ ਤਾਂ ਸਸਪੈਂਡ ਕੀਤਾ ਗਿਆ ਜਾਂ ਤਨਖਾਹ ਸਮੇਤ ਸਸਪੈਂਡ ਕੀਤਾ ਜਾਏਗਾ। ਇਹਨਾਂ ਤੋਂ ਇਲਾਵਾ ਹਾਈਵੇ ਸੇਫਟੀ ਡਿਵੀਜ਼ਨ ਦੇ 2 ਕਮਿਸ਼ਨਡ ਆਫੀਸਰ ਸਮੇਤ 4 ਹੋਰਨਾਂ ਅਧਿਕਾਰੀਆਂ ਨੂੰ ਤਨਖਾਹ ਸਮੇਤ ਸਸਪੈਂਡ ਕਰ ਦਿੱਤਾ ਗਿਆ। ਉਹਨਾਂ ਨੂੰ ਅਜੇ ਤੱਕ ਚਾਰਜ ਨਹੀਂ ਕੀਤਾ ਗਿਆ। ਇੱਕ 52 ਸਾਲਾ ਸਿਵਲੀਅਨ ਸੁਥੇਕਸਮਾਰ ਸਿੰਬਾਰਬੋ ਵਿਲੇ ਨੂੰ ਚਾਰਜ ਕੀਤਾ ਗਿਆ। ਉਸ ਨੂੰ 16 ਅਪ੍ਰੈਲ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ। ਪ੍ਰੋਵਿੰਸ਼ੀਅਲ ਸਿਹਤ ਅਧਿਕਾਰੀਆਂ ਦਾ ਕਹਿਣਾ ਹੈ ਕਿ ਫਾਈਜ਼ਰ ਬਾਇਓਟੈਕ ਵੱਲੋਂ ਕੋਵਿਡ-19 ਵੈਕਸੀਨ ਦੀ ਦੂਜੀ ਡੋਜ਼ ਨੂੰ ਹਾਲ ਦੀ ਘੜੀ ਡਿਲੇ ਕੀਤਾ ਜਾ ਰਿਹਾ ਹੈ। ਅਜਿਹਾ ਵੈਕਸੀਨ ਦੀ ਡਿਲੀਵਰੀ ਵਿੱਚ ਹੋਣ ਵਾਲੀ ਆਰਜ਼ੀ ਦੇਰੀ ਕਾਰਨ ਫੈਸਲਾ ਲਿਆ ਗਿਆ ਹੈ। ਓਨਟਾਰੀਓ ਦੇ ਚੀਫ ਮੈਡੀਕਲ ਅਫਸਰ ਆਫ ਹੈਲਥ ਡਾਕਟਰ ਡੇਵਿਡ ਵਿਲੀਅਮਸ ਦਾ ਕਹਿਣਾ ਹੈ ਕਿ ਲੌਂਗ ਟਾਈਮ ਕੇਅਰ ਰੈਜ਼ੀਡੈਂਟਸ ਨੂੰ ਉਹਨਾਂ ਦੇ ਐਸੈਂਸ਼ੀਅਲ ਕੇਅਰ ਗਿਵਸ ਦੇ ਸਟਾਫ ਸਮੇਤ ਪਹਿਲੀ ਡੋਜ਼ ਪਹਿਲਾਂ ਹੀ ਹਾਸਲ ਹੋ ਚੁੱਕੀ ਹੈ ਤੇ ਦੂਜੀ ਡੋਜ਼ ਅਗਲੇ 21 ਤੋਂ 27 ਦਿਨਾਂ ਵਿੱਚ ਹਾਸਲ ਹੋਏਗੀ। ਵਿਲੀਅਮਸ ਨੇ ਆਖਿਆ ਕਿ ਫਾਈਜ਼ਰ ਬਾਇਓਟੈਕ ਵੈਕਸੀਨ ਦੇ ਹੋਰ ਰੈਸੀਪੀਐਂਟਸ ਨੂੰ ਆਪਣਾ ਦੂਜਾ ਸ਼ਾਟ 21 ਤੋਂ 42 ਦਿਨਾਂ ਦੇ ਅੰਦਰ ਹਾਸਲ ਹੋਏਗਾ। ਜਿਨ੍ਹਾਂ ਵਿਅਕਤੀਆਂ ਨੂੰ ਮੋਡਰਨਾ ਵੈਕਸੀਨ ਦੀ ਪਹਿਲੀ ਡੋਜ਼ ਲੱਗ ਚੁੱਕੀ ਹੈ, ਉਹਨਾਂ ਨੂੰ 28 ਦਿਨਾਂ ਦੇ ਬਾਅਦ ਹੀ ਦੂਜੀ ਡੋਜ਼ ਮਿਲੇਗੀ। ਇਸ ਦੇ ਸ਼ਡਿਊਲ ਵਿੱਚ ਕੋਈ ਤਬਦੀਲੀ ਨਹੀਂ ਕੀਤੀ ਗਈ ਹੈ। ਪ੍ਰੋਵਿੰਸ ਦਾ ਇਹ ਵੀ ਕਹਿਣਾ ਹੈ ਕਿ ਜੇਕਰ ਤੁਹਾਨੂੰ ਵੈਕਸੀਨ ਦੀ ਪਹਿਲੀ ਡੋਜ਼ ਹਾਸਲ ਹੈ ਤਾਂ ਦੂਜੀ ਡੋਜ਼ ਦੇ ਸ਼ਡਿਊਲ ਵਿੱਚ ਹੋਣ ਵਾਲੀ ਕਿਸੇ ਵੀ ਤਰ੍ਹਾਂ ਦੀ ਤਬਦੀਲੀ ਬਾਰੇ
ਤੁਹਾਡੀ ਵੈਕਸੀਨ ਸਾਈਟ ਵੱਲੋਂ ਸੰਬੋਧਨ ਕੀਤਾ ਜਾਏਗਾ। ਦੂਜੇ ਪਾਸੇ ਫਾਈਜ਼ਰ ਬਾਇਓਟੈਕ ਨੇ ਦੱਸਿਆ ਕਿ ਯੂਰਪੀ ਮੈਨੂਫੈਕਚਰਿੰਗ ਫੈਸਿਲਿਟੀ ਵਿੱਚ ਕੰਮ ਦੇ ਪਸਾਰ ਕਾਰਨ ਕੋਵਿਡ-19 ਦੀ ਵੈਕਸੀਨ ਦੇ ਉਤਪਾਦਨ ਉੱਤੇ ਕੁਝ ਹਫ਼ਤਿਆਂ ਲਈ ਅਸਰ ਪਵੇਗਾ। ਨਤੀਜੇ ਵਜੋਂ ਫਾਈਜ਼ਰ ਵੱਲੋਂ ਅਰਜ਼ੀ ਤੌਰ ਉੱਤੇ ਸਾਰੇ ਦੇਸ਼ਾਂ ਨੂੰ ਸਪਲਾਈ ਘਟਾਈ ਜਾ ਰਹੀ ਹੈ। ਐਨਡੀਟੀਪੀ ਆਗੂ ਜਗਮੀਤ ਸਿੰਘ ਨੇ ਕਿਹਾ ਹੈ ਕਿ ਕਿਸਟੋਨ ਪਾਈਪਲਾਈਨ ਰੋਕਣ ਸੰਬੰਧੀ ਜੋ ਬਿਡਨ ਜੇਕਰ ਫੈਸਲਾ ਲੈਂਦੇ ਨੇ ਤਾਂ ਇਸ ਤੇ ਹੈਰਾਨੀ ਨਹੀਂ ਹੋਣੀ ਚਾਹੀਦੀ, ਕਿਉਂਕਿ ਉਹਨਾਂ ਚੋਣਾਂ ਸਮੇਂ ਇਹ ਵਾਅਦਾ ਕੀਤਾ ਸੀ। ਸਿੰਘ ਨੇ ਕਿਹਾ ਕਿ ਇਸ ਤੋਂ ਪਤਾ ਲੱਗਦਾ ਹੈ ਕਿ ਸਾਨੂੰ ਚੰਗੀਆਂ ਲੌਂਗ ਟਰਮ ਜੌਬਸ ਦੀ ਬਹੁਤ ਜ਼ਰੂਰਤ ਹੈ, ਜਿਸ ਨੂੰ ਪੈਦਾ ਕਰਨ ਵਿੱਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਪੂਰੀ ਤਰ੍ਹਾਂ ਫੇਲ ਸਾਬਿਤ ਹੋਏ ਨੇ। ਜਿਨ੍ਹਾਂ ਵਾਅਦਾ ਕੀਤਾ ਐਨਡੀਪੀ ਪਾਰਟੀ ਵਿੱਚ ਇਸ ਲਈ ਫਾਈਟ ਕਰਦੀ ਰਹੇਗੀ ਅਤੇ ਪੇਡ ਸਿਕ ਲੀਵ ਲਈ ਵੀ ਲੜਾਈ ਜਾਰੀ ਰਹੇਗੀ। With the decision of President-elect Joe Biden or the decision that seems to be coming to stop Keystone XL project, this is not a surprise. He's indicated this during the campaign. And more importantly, broadly speaking, this is not a surprise given that global markets are making it clearer than ever that the jobs of the future are jobs that help us fight the climate crisis. And that's where we need to make investments. Justin Trudeau has failed on this, has not made the investments to create good jobs that are long-lasting, that help us fight the climate crisis. And this decision shows how important it is for us to make those type of investments, and the fact that New Democrats will be fighting to create those good jobs that help us reduce our emissions. Well, this is a decision. It's no surprise that we've not supported this type of investment. We think that the investments that need to be made, the investments and the money that we spend have to be towards creating long-lasting jobs. And the global markets are indicating very clearly long-lasting jobs are the ones that are helping us fight the climate crisis, that are reducing emissions. So that's where we should be spending our resources, our efforts. Workers deserve it. They need to know that governments are fighting for them. Jason Kenney has shown again and again that he is not willing to look at the evidence or where the global markets are, and he has doubled down on bad investments that do not create jobs for workers. And workers are in a horrible plight in Alberta, largely because of his poor decisions. We need to diversify our economy. We need to invest in good jobs. And this decision is another example of where we need to go. We've said for a long time, we need to be investing in jobs that help us fight the climate crisis. Thank you so much. Merci and thank you. So today I'll start off by talking about the President-elect Joe Biden's decision or the indication of his decision to cancel the Keystone XL project. This doesn't come as a surprise, as he had made similar announcements during the campaign. And broadly speaking, we know that the direction the global markets are headed are that they want to see jobs that help us fight the climate crisis. So we have a responsibility to workers here in Canada, workers who've gone through bust and boom times, that we make investments that create long-term jobs for them. And so this is something that Justin Trudeau as Prime Minister has failed to do. He's failed to make those investments to create those long-term jobs. And we're going to continue to fight to make sure we are creating good jobs that help us fight the climate crisis, that put people to work with good wages. At the same time, we know that COVID-19 continues to devastate our country. We need to get more supports in for people, and we will continue to fight for those, including better access to paid sick leave, supports for seniors living in long-term care homes, and getting help out to small businesses. ਓਨਟਾਰੀਓ ਦੇ ਪ੍ਰੀਮੀਅਰ ਡਗਫੋਰਡ ਵਾਨ ਵਿਖੇ ਮੈਕੈਂਜੀ ਹੈਲਥ ਹਸਪਤਾਲ ਵਿਖੇ ਪਹੁੰਚੇ, ਜਿੱਥੇ ਉਹਨਾਂ ਦਾਅਵਾ ਕੀਤਾ ਕਿ ਪ੍ਰੋਵਿੰਸ਼ੀਅਲ ਸਰਕਾਰ ਕੋਵਿਡ-19 ਵਿਰੁੱਧ ਲੜਾਈ ਲੜਨ ਅਤੇ ਹਸਪਤਾਲਾਂ ਤੋਂ ਦਬਾਅ ਘਟਾਉਣ ਲਈ ਲਗਾਤਾਰ ਕਦਮ ਚੁੱਕ ਰਹੀ ਹੈ। ਇਸ ਲਈ ਸਰਕਾਰ ਵੱਲੋਂ ਇੱਥੇ $125 ਮਿਲੀਅਨ ਨਿਵੇਸ਼ ਕਰਨ ਦਾ ਵੀ ਫੈਸਲਾ ਲਿਆ ਗਿਆ, ਜਿਸ ਨਾਲ 500 ਨਵੇਂ ਐਮਰਜੈਂਸੀ ਬੈੱਡ ਸਮਰੱਥਾ ਹੌਟ ਸਪੌਟਸ ਵਿੱਚ ਵਧਾਈ ਜਾਏਗੀ। ਇਸ ਫੰਡ ਦਾ ਇੱਕ ਹਿੱਸਾ ਕੋਟਲਿਊਚੀ ਹਸਪਤਾਲ ਵਿੱਚ ਅਸਥਾਈ ਪਰਿਵਰਤਨ ਕਰਨ ਲਈ ਵੀ ਵਰਤਿਆ ਜਾਏਗਾ। To personally inspect the latest addition to our fight against this terrible virus. In a few short weeks, this hospital, the Cortellucci Vaughan Hospital, will open its doors. It's the first newly built hospital in Ontario in over 30 years, adding net new capacity to the system. And when we're in the fight of our lives, this incredible state-of-the-art hospital, it's like reinforcements coming over the hill. This new hospital, it's a rare of hope, and for all of our incredible healthcare heroes in the front lines of this fight. With many of our hospital ICUs approaching full capacity or beyond, this new hospital, it's relief, it's added capacity for all those heroes who are stretched to the limit right now. That's because working with Altaf and his team, I have to tell you,
Altaf is an absolute champion. This guy has hit the ball out of the park, and I told him today that ball's still going for stepping up like this. We've decided that Cordalucci Vaughan Hospital will open as a dedicated resource to support the province's COVID-19 response. This hospital will take in critical care patients from surrounding hospitals to help ease capacity pressures around COVID-19. Again, I want to thank Altaf and the entire team at Mackenzie Health for stepping up to the plate at this time when we need it most. Today, I can also announce that we're investing $125 million to get 500 additional surge beds in Toronto, Windsor, Durham, Kingston and Ottawa. ओंटारियो ਦੇ ਹੈਲਥ ਮਿਨਿਸਟਰ ਕ੍ਰਿਸਟੀਨ ਇਲੀਅਟ ਨੇ ਆਖਿਆ ਕਿ ਸਰਕਾਰ ਨੇ ਇਸ ਸਾਲ $2.5 ਬਿਲੀਅਨ ਹਸਪਤਾਲ ਸਮਰੱਥਾ ਵਧਾਉਣ ਲਈ ਖਰਚਣੇ ਨੇ, ਜਿਸ ਨਾਲ 3100 ਨਵੇਂ ਬੈੱਡ ਐਡ ਕੀਤੇ ਜਾਣੇ ਨੇ। ਉਹਨਾਂ ਦੱਸਿਆ ਕਿ ਪਬਲਿਕ ਹੈਲਥ ਦੀ ਸਲਾਹ ਮੁਤਾਬਿਕ ਹੌਟ ਸਪੌਟਸ ਵਿੱਚ ਬੈੱਡ ਐਡ ਕੀਤੇ ਜਾ ਰਹੇ ਨੇ, ਜਿਸ ਦੀ ਸ਼ੁਰੂਆਤ ਮੈਕੈਂਜੀ ਕੋਟੇਲੂਚੀ ਵਾਨ ਹਸਪਤਾਲ ਤੋਂ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਵੈਸਟਰਨ ਯਾਰਕ ਰੀਜਨ ਵਿੱਚ ਨਵੇਂ ਹਸਪਤਾਲ ਦੀ ਸ਼ੁਰੂਆਤ ਅਗਲੇ ਮਹੀਨੇ ਤੋਂ ਹੋ ਜਾਏਗੀ। ਇਲੀਅਟ ਮੁਤਾਬਿਕ ਕੋਟੇਲੂਚੀ ਹਸਪਤਾਲ ਵਿੱਚ 185 ਐਡੀਸ਼ਨਲ ਬੈੱਡ ਜੋੜੇ ਗਏ ਨੇ, ਜਿਸ ਵਿੱਚੋਂ 35 ਕ੍ਰਿਟੀਕਲ ਕੇਅਰ ਅਤੇ 150 ਜਨਰਲ ਮੈਡੀਸਿਨ ਬੈੱਡ ਨੇ, ਜੋ ਕਿ ਬਾਕੀ ਹਸਪਤਾਲਾਂ ਦੇ ਨਾਨ ਕ੍ਰਿਟੀਕਲ ਮਰੀਜ਼ਾਂ ਲਈ ਸਹਾਈ ਸਿੱਧ ਹੋਵੇਗਾ। Our government is using every tool at our disposal to support our hospitals as they respond to COVID-19. That's why we invested an additional $2.5 billion in our hospitals this year. This includes the creation of more than 3,100 new beds in hospitals and alternate health facilities across the province. And today, we are pleased to announce that we are providing $125 million to add over 500 critical care beds to hospitals in hotspot regions. We are working with Ontario Health to select these hospitals with the primary criteria focused on their physical capacity to add beds and the availability of healthcare workers to staff them. This critical first step starts today at Mackenzie Health's Cordalucci Vaughan Hospital. At the request of the province, the Cordalucci Vaughan Hospital will temporarily transition into a system-wide resource supporting the province's COVID-19 response when the new hospital opens next month. As the Premier mentioned, the Cordalucci Vaughan Hospital will provide a total of 185 additional beds, including over 35 critical care beds and 150 general medicine beds to support non-critical patients from other hospitals. Currently operated services will remain at the Mackenzie Richmond Hill Hospital site. Once COVID-19 capacity pressures have stabilized, the new hospital will fully open as originally planned to provide care and services to patients from across the Western York region. We're also amending the necessary regulations to allow hospitals to temporarily redeploy staff to other hospitals or retirement homes that urgently need additional support. We previously made this change, allowing hospital staff to work in long-term care homes. These steps will help to alleviate capacity pressures being faced by hospitals, allowing our healthcare system to work more seamlessly and effectively to keep Ontarians safe. We will continue to work together with all our hospitals and healthcare partners to care and protect everyone affected by this deadly virus. Again, until vaccines are widely available, I strongly urge everyone to only go out if absolutely necessary, if you can't work from home, to get groceries, pick up a prescription, or attend a medical appointment. Please also continue following the public health measures and stay home, stay safe, and save lives. Thank you. And now I'd like to invite Altaf Steshanwala, President and CEO of Mackenzie Health. ओंटारियो ਦੇ ਐਸੋਸੀਏਟ ਮੈਡੀਕਲ ਅਧਿਕਾਰੀ ਡਾਕਟਰ ਯਾਫੀ ਨੇ ਦੱਸਿਆ ਕਿ ਵੀਰਵਾਰ ਤੋਂ ਸੋਮਵਾਰ ਤੱਕ ਪ੍ਰੋਵਿੰਸ ਵਿੱਚ 12054 ਕੋਵਿਡ-19 ਦੇ ਮਾਮਲੇ ਸਾਹਮਣੇ ਆਏ ਨੇ ਅਤੇ 244 ਲੋਕਾਂ ਨੂੰ ਕੋਰੋਨਾ ਵਾਇਰਸ ਕਾਰਨ ਆਪਣੀ ਜਾਨ ਗਵਾਉਣੀ ਪਈ ਹੈ। ਇਸ ਸਮੇਂ 1571 ਮਰੀਜ਼ ਹਸਪਤਾਲ ਵਿੱਚ ਦਾਖਲ ਨੇ, ਜਿਸ ਵਿੱਚੋਂ 400 ਆਈਸੀਯੂ ਵਿੱਚ ਭਰਤੀ ਨੇ। ਹਫ਼ਤੇ ਵਿੱਚ ਪ੍ਰੋਵਿੰਸ ਅੰਦਰ ਰੋਜ਼ਾਨਾ 3035 ਕੋਵਿਡ-19 ਦੇ ਕੇਸ ਸਾਹਮਣੇ ਆਏ ਨੇ ਅਤੇ 280 ਆਊਟਬ੍ਰੇਕਸ ਹੋਈਆਂ ਨੇ। ਯੂਕੇ ਨਾਲ ਸੰਬੰਧਿਤ ਕੋਵਿਡ-19 ਦੇ ਨਵੇਂ ਵੇਰੀਐਂਟ ਦੇ 15 ਕੇਸ ਵੀ ਸਾਹਮਣੇ ਆਏ ਨੇ। Since the last update on Thursday, Ontario has reported an additional 12,054 new cases of COVID-19, and sadly another 244 people have lost their lives to COVID-19.
Our healthcare system continues to be strained with elevated numbers of people in hospital. At this point, 1,571 people in hospital with COVID-19 or under investigation for it, including almost 400 people in the ICU. And while today Ontario is reporting our lowest number of daily new cases since January 1st, 2,578 cases, our 7-day average is still very high at 3,035. I will also note that the number of tests processed yesterday, 40,301, was at its lowest since January 5th, which may partially explain the lower numbers we've seen today. In terms of outbreaks, we're reporting 31 new outbreaks today, and that is slightly lower than what we reported last Monday. When calculating the total number of new outbreaks over the last 7 days, today that number is 280 as compared to 1 week ago when we saw 330 new outbreaks reported in 1 week. So while we're seeing some improvements, we need to keep monitoring to determine whether these and other key indicators continue in the right direction. We are now reporting a total of 15 cases of the UK variant, or B117, COVID-19 in Ontario. The most recent case reported resides in London, Ontario, and has no history of travel outside of Canada. We do expect more cases to be identified in the weeks to follow, as there is evidence now of community transmission. This is concerning to all of us, especially as the data indicates that this variant may be spread about 56% more easily than other variants. The best way, again, to protect yourself and the community from further spread is to follow public health advice and adhere to the stay-at-home order. That means not making trips out of your home unless you have to, and not having contact with people who are not part of your household. ब्रिटिश कोलंबिया दी चीफ मैडिकल अधिकारी डॉक्टर बॉनी हेनरी ने दस्सिया कि 15 ਤੋਂ 16 ਜਨਵਰੀ ਤੱਕ 584 ਨਵੇਂ ਕੇਸ ਅਤੇ 16 ਤੋਂ 17 ਜਨਵਰੀ ਤੱਕ 445 ਅਤੇ ਬੀਤੇ 24 ਘੰਟਿਆਂ ਵਿੱਚ 301 ਕੋਵਿਡ-19 ਕੇਸ ਸਾਹਮਣੇ ਆਏ ਨੇ। BC ਵਿੱਚ ਕੁੱਲ 61,447 ਕੋਰੋਨਾ ਵਾਇਰਸ ਦੇ ਕੇਸ ਸਾਹਮਣੇ ਆਏ। 13 ਕੇਸ ਅਜਿਹੇ ਲੋਕਾਂ ਨਾਲ ਸੰਬੰਧਿਤ ਨੇ ਜੋ ਕਿ ਦੂਸਰੇ ਮੁਲਕਾਂ ਤੋਂ ਕੈਨੇਡਾ ਆਏ। ਇਸ ਵਿੱਚੋਂ ਜ਼ਿਆਦਾ ਫਾਰਮਸ ਵਰਕਰ ਨੇ ਜਿਨ੍ਹਾਂ ਲਈ ਕੁਆਰੰਟਾਈਨ ਦੀ ਫੈਸਿਲਿਟੀ ਮੁਹੱਈਆ ਕਰਵਾਈ ਜਾਂਦੀ ਹੈ। ਪ੍ਰੋਵਿੰਸ ਵਿੱਚ ਇਸ ਸਮੇਂ 4326 ਐਕਟਿਵ ਕੇਸ ਨੇ, ਜਿਸ ਵਿੱਚੋਂ 343 ਮਰੀਜ਼ ਹਸਪਤਾਲ ਵਿੱਚ ਦਾਖਲ ਨੇ। ਇਸ ਵਿੱਚੋਂ 68 ICU ਵਿੱਚ ਭਰਤੀ ਨੇ। 4 new cases diagnosed with COVID-19 in British Columbia. From the 16th through the 17th, an additional 445 new cases. And in the last 24 hours, an additional 301 people were diagnosed with COVID-19. That brings us to 1,330 new cases, 4 of whom were epidemiologically linked cases. So our total in British Columbia is 61,447 people who've been diagnosed with COVID-19. Of the new cases, 281 were people in the Vancouver Coastal Health Region, 548 were in the Fraser Health Region, 65 people were in the Vancouver Island Health Region, 257 people in the Interior Health Region, 166 people in the Northern Health Region, and 13 cases were people who normally reside outside of Canada, and the majority of those 13 cases were some of our new temporary farm workers who've come into BC for the coming season. And as you know, we are continuing our program of providing quarantine accommodations in hotels and support for people, the temporary farm workers who are coming into BC to work on farms in the very important role that they play supporting our agriculture industry here in the province. फिलहाल वर्ल्ड न्यूज़ पे इतना ही। देश दुनिया दी बाकी खबरां दी जानकारी तुसीं बने रहो साडे नाल चढ़ीका टाइम टीवी ते। धन्नवाद।